बिस्मिल्लाहिर्रहमानिर्रहीम अस्सलाम वालेकुम मामा जी जबर उम्मीद करना तुसा ठीक ठाक होगे ते तुहानू सारयां नूं पता जिहड़ा ईद आउण वाली है घर दिआं ने लिख के दे दित्ती चिट वी जाओ सारा समान लै के आओ ईद वास्ते जिहड़ी चीज़ां लिआउणियां लैण चले आ सौदे घर दे जिहड़े ने ते नाल जाएंगे फिर हाँ जी चल फिर आ फड़ लै इन्ना कुछ देण लगे मैनूं इन्ना कुछ लै के आउणा जेबी च पा लै गवाई ना कि फिर जा के चीज़ां ना भुल जाण आ वीर आड़ा कुरबानी वास्ते नी मेरी रुपया दांगा 250 हां नहीं वाला खंदा चल 300 कर ला 350 कर ला 30,000 चल 30 होन ले ला 1,000 फिर सवेरे ले ली कड़ो गड्डी बारह बजे चलिए सौदा लैन अनी बरौंदा आ गया की होया मोबाइल खोल लिया तू की करना मोबाइल चला तेन लाग दा कर चला पे लाग दे दौड़ ला जुत्ती वेख लैनी ना भाई आईपैड च नहीं कार्टून लाए तुसी ओह पंज छड़ना है जे हर मोबाइल ते कार्टून लाग दे जमीन पाया ओह कहण डा खो के रख के आया तू रखिया कि मम्मी को दे तो जा फिर इन्हां नूं आईपैड चला के दे आ देखा लगे मेरे देन लगे ना काट तो जा मेरे कहने में काटन लाग देने जा हो ना ही वापस बंदर जे अच्छा बुलाए मैं जा चंगे भला बैठा है तू खोल के गया हम बैल तो सही चार्ज ला के मैं जा आने खुश नहीं वे सके 2 मिनट सुबह मैं 3 बजे चार्ज ला 1% नहीं बैटरी देना मैं ला के ना वो ला देने जुंदा ते जरा चलिए फिर हुन आई ओए जाने नाल वागी जाना ही चलिए चलिए चलो चलाओ फिर मैं चलावांगा चलाओगे चला ला मैं चलाओ नाल कदे रहण दे दिल ला मैं मिट्टी खुश कर के नाल कदे रहण दे ते जरना मैनू कमेंट करके आ भी दसो कि किस टाइम व्लॉग अपलोड करा करा मतलब भी जरा सुबह करा करा शाम करा करा सारे जने टाइम दसो ते जेडे टाइम दे कमेंट बहुते आए ना उस टाइम च अपलोड करा करांगा ते नाले जिस टाइम नोटिफिकेशन आउंदा है ना ते व्लॉग भाएं बाद च पूरा वेख लिया करो उसे वाले बस जरा ना एक बार क्लिक करके व्यू भी दे आ करो फिर मैनू पता लग जाए इन्नी छेती इन्ने व्यू आ गए घंटे च इन्ने व्यू आ गए दिल खुश हो जाता ना वेख के ते जो आता नोटिफिकेशन उस वाले सही है ना आपू जी हाँ सही जी हाँ जी अम्मी और कहने हाँ जी तू तो निका होना है बड़ा मोटा होना है सच्ची गल सच्ची है सच्ची मुझे मोटा होना हाँ। सुन ले मैनू अम्मी और कहने जो तू तो निका होना तो चिट्टा होना है ये भी सच्ची गल है ये भी सच्ची गल नहीं तभी मैं सच्ची मुझे मोटा तू मोटा है तो जैसे सहेब सी ना हाँ जी जो होया ही बड़ा सोना मैं हूँ भी सोना ही हाँ वैसे मेरे वास्ते तो हूँ भी सोना है तो पर उदो रंग बहुत चिट्टा कहता मतलब मेरे वास्ते होर भी सोना मतलब है वैसे सोना नहीं वैसे बोलने वास्ते होर भी सोना तो दाऊद क्या हो जाए जो होया है दाऊद भी मोटा मोटा ही ताकत है हम यूरी दास देने भी जरा जी तू नहीं कहूँ ना है ना तू बड़ा मोटा हो ना तू बीमार हो गया है तो इन्ना कु बीमार हो गया मेरे कहने सानू नहीं उम्मीद भी तू बचेगा तो फिर मैं कभी कभी सोचना अरे सता दे ना घर दे वास्ते बच गया एक ताले सिर खाने आने एक मैं घर दे सिर खाने अज क्या लेना नहीं सिर नहीं खाने होंगे प्यार मोहब्बत है उन्होंने नाल ते मां प्यो दा प्यार मोहब्बत है जरा वे तेरे नाल बहुत ही तारीफ ना कराया करो फिर मैं खुश हो जाना हूं हां जी बिस्ती होंगी रे जरा मैं सट रहना ਤੇ ਫਿਰ ਉੱਥੇ ਘਲਾਰ ਕੇ ਗੱਡੀ ਘਰ ਨਾਲ ਤੇਰੀ ਤਬੀਅਤ ਸੱਟ ਨਹੀਂ ਨਹੀਂ ਮਜ਼ਾਕ ਲੱਗਾ ਯਾਰ ਸੀ ਅਸੀਂ ਲੈ ਗਏ ਮਾਸ਼ਾਅੱਲਾ ਵੇਖੋ ਮਜ਼ਾ ਕਰਨ ਦੇ ਤੇ ਬਿਸਰ ਰਾੜ ਪਾਇਆ ਉਹ ਚੈੱਕ ਕਰੋ ਅਜਾ ਸਰੀਆ ਪਾਇਆ ਹੈ ਇਹ ਵੀ ਪਛਾਣ ਡਿੱਗਣ ਨਾਲ ਟੁੱਟਾ ਪਿਆ ਹੈ ਦੇਖੋ ਮਾਸ਼ਾਅੱਲਾ ਕੁਰਬਾਨੀ ਵਾਲਾ ਜਾਨਵਰ ਅੱਪ ਕਿਸੇ ਦਿਨ ਜਾਵਾਂਗੇ ਮੰਡੀ ਤੇ ਵੀ ਜਾਵਾਂਗੇ ਕਮੈਂਟ ਕਰਕੇ ਦੱਸਿਓ ਮੰਡੀ ਤੇ ਜਾਈਏ ਕਿ ਨਾ ਵਲੌਗ ਬਣਾਉਣ ਮੱਝਾਂ ਜ਼ਰੂਰ ਲੈਣ ਦੀ ਮੱਝਾਂ ਝੂਟੇ ਲੈਣ ਦੀਆਂ ਨੇ ਅਸੀਂ ਆ ਗਏ ਹਾਂ ਜਿਹੜਾ ਦੁਕਾਨ 'ਚ ਜਿਹੜੇ ਤੁਸੀਂ ਸਮਾਨ ਖਾਰਨੇ ਆ ਸੌਦਾ ਸੁਦਾ ਖਾਰਨੇ ਆ ਜੀ ਹੈਲੋ ਚਲੋ ਮੈਂ ਤੈਨੂੰ ਵੀ ਪਿਆਉਂਦਾ ਫੜ ਲਿਓ ਪਾਣੀ ਸੁੱਟਣ ਡਿਆ ਸੀ ਆਇਓ ਸਹਿਬ ਆਇਓ ਬਾਹਰ ਆਣਾ ਵੀ ਤੇ
ਜਾਣ ਦੇ ਤੇ ਆਜੋ ਕੀ ਕਰਨਾ ਤੇ ਜਾ ਹਾਂ ਕੀ ਕਰਨਾ ਖਲੋਣਾ ਹੀ ਹੈ ਨਾਲ ਕੋਈ ਚੀਜ਼ ਆ ਯਾਦ ਹੋ ਆਊਗਾ ਜੋ ਵੀ ਦੱਸ ਦੱਸ ਚਲੇ ਆਜੋ ਬੁਵੇਟੋ ਆਇਓ ਲਾਕ ਵੀ ਘਰ ਆਇਓ ਸਾਰੇ ਇੱਧਰ ਆ ਜਾ ਦੋ ਦੇ ਇੱਧਰ ਆ ਜਾ ਆਪਣੇ ਸਮਾਨ ਕੋਲ ਆ ਜਾ ਆਹ ਵਾਲਾ ਇਹ ਕੱਢ ਲੈ ਆਪੇ ਕੱਢਿਓ ਡਿੱਗ ਪੈਣਾ ਮੇਰੇ ਕੋਲ ਇੱਕ ਹੱਥ ਨਾਲ ਚੀਜ਼ਾਂ ਸਾਰੀਆਂ ਪੂੜੀਆਂ ਖੜੇ ਤੇ ਫੇਰ ਨਾਲ ਇੱਕ ਮਾਂਜਾ ਵੀ ਹੋਰ ਕੁਛ ਲਈਏ ਭਾਵੇਂ ਨਾ ਲਈਏ ਮਾਂਜਾ ਲੈ ਕੇ ਜਾਣਾ ਨਹੀਂ ਤਾਂ ਮੈਨੂੰ ਜਾਂਦੇ ਹੀ ਮਾਂਜੇ ਪੈਣੇ ਨੇ ਅਮੀ ਉਹ ਕਹਿੰਦੇ ਹਨ ਮਾਂਜਾ ਜ਼ਰੂਰ ਲੈ ਕੇ ਆਇਓ ਉਹ ਕਿੱਥੇ ਕੋਈ ਦੁਕਾਨ ਬੂਜੀ ਕਿੱਥੇ ਲੈ ਚੱਲੇ ਮਾਂਜਾ ਤੈਨੂੰ ਖਾਣਾ ਵੇਖ ਮਾਂਜੇ ਲੈ ਲਓ ਇੱਕ ਵੇਖ ਲਾ ਜਿਹੜਾ ਪਸੰਦ ਹੀ ਕੱਢ ਲੈਂਦੇ ਪਸੰਦ ਕੀ ਮੈਂ ਜਿਹੜਾ ਮਰਜ਼ੀ ਲੈ ਲਓ ਸਹੀ ਹੈ ਫਿਰ ਚਲੋ ਫਿਰ ਵੇਖ ਮੇਰਾ ਅੱਖ ਜਵਾਜ਼ ਚੱਲਾ ਹਜੇ ਭਾਈ ਹਾਂ ਕੀ ਕਰੋ ਚੱਲ ਲੱਗੋ ਅੱਗੇ ਮੈਂ ਪਿੱਛੇ ਪਿੱਛੇ ਹੀ ਹਾਂ ਮੈਨੂੰ ਰਾਹ ਭੁੱਲ ਗਿਆ ਕਿੱਧਰੋਂ ਅਸੀਂ ਆਏ ਹਾਂ ਅੱਛਾ ਇੱਧਰੋਂ ਕਿਹੜੀ ਕਿਹੜੀ ਲੈਣੀ ਜੀ ਸਪਰੈਟ ਲੈ ਲਈਏ ਕੋਕ ਲੈ ਲਈਏ ਇੱਕ ਸਪਰੈਟ ਇੱਕ ਕੋਕ ਚਲੋ ਨਿਕਲੀ ਆ ਰਹੀ ਡੇਲੀ ਟਰਲ ਲੈਣੀ ਹਾਂ ਉਹ ਤੇ ਇੱਧਰ ਚਲੋ ਸਭ ਕੋਕ ਲੈ ਉਹ ਤੁਸੀਂ ਕੱਢ ਕੇ ਵੇਖਿਓ ਡਿੱਗਣਾ ਪੈਣ ਨਹੀਂ ਜੇਬ ਹਾਂਜੀ ਇਹ ਤੋਂ ਭਾਈ ਤੋਂ ਪਹਿਲਾਂ ਪੀ ਛੱਡਣੀ ਹੈ ਚਲੋ ਖੈਰ ਹੈ ਖੋਲਿਓ ਨਾ ਨਹੀਂ ਪੀਣੀ ਹੈ ਇੱਕ ਮਰਿੰਡਾ ਡੇਢ ਲੀਟਰ ਸਹੀ ਹੋ ਗਿਆ ਜਾਣ ਦਿਓ ਥੋੜ੍ਹੀ ਸੁੱਧ ਲਹਾਉਣ ਦੇ ਸਮਾਨ ਜਿਹੜਾ ਹੁਣ ਗੱਡੀ 'ਚ ਖੜੀਏ ਬਹੁਤ ਭਾਰੀ ਬਾਜ ਠੀਕ ਆ ਸਹਿਬ ਓਏ ਆਇਆ ਸਮਾਨ ਲਿਆਈਏ ਆ ਚੁੱਕ ਅੰਦਰ ਰੱਖ ਅੰਦਰ ਰੱਖੋ ਗਾਂ ਉਧਰ ਗਾਂ ਉੱਥੇ ਕੇ ਰੱਖੀ ਪਹਿਲੀ ਸਾਈਡ 'ਚ ਹੌਲੀ ਏ ਕਿਹੜਾ ਅੱਡੀ ਪਹਾੜੀ ਚੁੱਕ ਕੀ ਹੋ ਗਿਆ ਜੀ ਉੱਥੇ ਗਾਂ ਰੱਖ ਅੱਛਾ ਨਹੀਂ ਵੱਜਦੀ ਜਲਦੀ ਰੱਖ ਜਲਦੀ ਆ ਫਿਰ ਸਮਾਨ ਲਿਆਈਏ ਇਹਨੂੰ ਡਾਂਜ ਇੱਥੇ ਹੀ ਥੱਲੇ ਵਾਹ ਥੱਲੇ ਵਾਹ ਚੱਲ ਧਿਆਨ ਨਾਲ ਉਹ ਥੱਲੇ ਰੱਖ ਚਦਾਈਆ ਕੀ ਹੋ ਗਿਆ ਜੀ ਯਾਰ ਕੀ ਕਰਨਾ ਸੇਬ ਜਲਦੀ ਕਰ ਯਾਰ ਅੱਗੇ ਲੇਟ ਹੋ ਗਈ ਜੀ ਜਲਦੀ ਆ ਅੰਦਰ ਲਿਆਈ ਸਮਾਨ ਡੰਗਰਾਂ ਦਾ ਟਾਈਮ ਹੋ ਗਿਆ ਜਾ ਕੇ ਡੰਗਰ ਬੰਨੇ ਨੇ ਚੱਲ ਆ ਜਾ ਤੁਰ ਗਾ ਸਾਰਾ ਸਮਾਨ ਧੋਰੇ ਵਿੱਚ ਉਹਨਾਂ ਪਾ ਦਿੱਤਾ ਯੂਟਿਊਬ ਚ ਦਾਊਦ ਸਾਬਰ ਵਲੌਗਸ ਦਾ ਨਾਮ ਚੈਨਲ ਵੀ ਹੈ ਸਰਚ ਕਰਕੇ ਵੇਖਿਓ ਲੈ ਆ ਸਿਰ ਚੁੱਕ ਕੇ ਉਹਨਾਂ ਨਾਲ ਭੁਲੇਖਾ ਲੱਗ ਜਾਂਦਾ ਸੀ ਪਤਾ ਨੀ ਕਿਹੜੇ ਪਿੰਡ ਦਾ ਵਾਰ ਵਾਰ ਪੁੱਛੀ ਆਉਣ ਡਿਆ ਬਈ ਇਸ ਪਿੰਡ ਦਾ ਮੈਂ ਕਿਹਾ ਨਹੀਂ ਬਈ ਇਹ ਤੇ ਅਸੀਂ ਫਲਾਣੇ ਦਾ ਭਰਾ ਹੈ ਮੈਂ ਕਿਹਾ ਨਹੀਂ ਇਹ ਮੇਰਾ ਭਰਾ ਜੇ ਭਾਈਆ ਕੀ ਹੋ ਗਿਆ ਜੇ ਹਾਂ ਤੂੰ ਕਿਹਦਾ ਭਰਾ ਕਹਿਣ ਨਹੀਂ ਕਿਹਦਾ ਭਰਾ ਹੈ ਪਤਾ ਨਹੀਂ ਮੁੰਨੇ ਦਾ ਕਹਿਣ ਦਿਆ ਸੀ ਹਾਂ ਮੁੰਨੇ ਦਾ ਭਰਾ ਹੈ ਤੂੰ ਮੈਂ ਕਿਹਾ ਨਹੀਂ ਇਹ ਮੇਰਾ ਭਰਾ ਹੈ ਮੁੰਨੇ ਛੁੰਨੇ ਦਾ ਨਹੀਂ ਭਰਾ ਸਾਰਾ ਸਮਾਨ ਆ ਗਿਆ ਬੋਤਲਾਂ ਖੁੱਲ ਗਈਆਂ ਉਹ ਨਿਕਲ ਗਈਆਂ ਹੈ ਤੇ ਰੱਖ ਤਾ ਵੀ ਰੱਖੋ ਬੈਲ ਹੋ ਗਿਆ ਸਭ ਕੁਝ ਹੋ ਗਿਆ ਸਾਰਾ ਕੁਝ ਹੋ ਗਿਆ ਚਲਾਓ ਚੱਲੀਏ ਅਭੀ ਉਹਨੂੰ ਮੁੰਡੇ ਪਰ ਕਹਿਣ ਡਿਆ ਸੀ ਤਾਂ ਉਹਨੂੰ ਭਾਈ ਵਾਰ ਵਾਰ ਮੁੰਡੇ ਦਾ ਭਰਾ ਹੈ ਨਾ ਤੂੰ ਫਲਾਣੇ ਪਿੰਡ ਦਾ ਨਾ ਕਦੀ ਤੂੰ ਕਦੀ ਕਿਸੇ ਕਦੀ ਕੁਛ ਮਾਰ ਗਿਆ ਭਾਈ ਆ ਮੇਰੇ ਪਿੰਡ ਦਾ ਹੈ ਤੇ ਮੇਰਾ ਹੀ ਭਰਾ ਹੈ ਤੇ ਸੌਦਾ ਜਰਾ ਤੇ ਲਿਆ ਘਰ ਦਾ ਕਿਨ ਮਨਾ ਪੂਰਾ ਡੇਢ ਘੰਟਾ ਲੱਗਾ ਸੌਦਾ ਲੈ ਲਿਆ ਤੇ ਜੇ ਬੁੱਢੀਆਂ ਜਾਣ ਨਾ ਇੱਕ ਸੂਟ ਲੈ ਹਨ ਇੱਕ ਸੂਟ ਵਾਸਤੇ ਡੇਢ ਘੰਟਾ ਲਾ ਦਿੰਦੇ ਫਿਰ ਸਾਰਾ ਘਰ ਦਾ ਈਦ ਵਾਸਤੇ ਸਾਰਾ ਸੌਦਾ ਜਿਹੜਾ ਡੇਢ ਘੰਟੇ 'ਚ ਜਾਂਦਾ ਹੈ ਡੇਢ ਸੌ ਦਾ ਕਿਆ ਮੈਂ ਡੇਢ ਸੌ ਦਾ ਕਿਆ ਡੇਢ ਘੰਟਾ ਕਿਆ ਚਲੋ ਅੰਦਰ ਖਿਲਾਰ ਲਓ ਫਿਰ ਕਰ ਲੈਣੇ ਖੋਲ ਬੁਆ ਡਰਾਮਿਆ ਜਾ
ਕੋਈ ਨਹੀਂ ਤਿੱਕਾ ਲਾ ਇਹ ਤੇਲ ਲਾ ਲਾ ਆਲਾ ਹੋਇਆ ਟਾਇਰਾਂ 'ਚ ਰਿੜਦਾ ਹੀ ਨਹੀਂ ਹੋਰ ਸਾਰਾ ਲਵਾ ਸਕਦਾ ਬੜਾ ਜਾਗੂ ਇੱਧਰ ਆਸਮਾਨ ਲੋਕਾਂ ਖੜਨਾ ਕੋਠੇ 'ਚ ਨੀਂਦਰ ਆ ਵੀ ਬਾਅਦ ਸੋ ਲਾਂਗੇ ਤਿੰਨ ਨੀਂਦਰ ਆ ਗਈ ਜਿਹੜੀ ਇੱਧਰ ਆ ਥੱਲੇ ਬਹੁਤ ਖੁੱਲੇ ਅੰਦਰ ਵਾਲਾ ਅੰਦਰ ਵਾਲੇ ਖੁੱਲਣਾ ਬਾਹਰੋਂ ਖਰਾਬ ਹੋ ਗਿਆ ਉਹ ਟੁੱਟ ਗਏ ਕੁਛ ਨਹੀਂ ਆਹੋ ਚੁੱਕ ਲਿਆ ਉਹ ਆਪਣਾ ਆਪਣਾ ਸਮਾਨ ਮੇਰਾ ਇੰਨੀ ਪਰਾਂ ਉਂਗਲਾ ਉਂਗਲਾ ਮਾਰਦਾ ਹੋਣਾ ਵਿੱਚ ਹਨਾ ਅਨੀਬ ਆਓ ਥੋੜਾ ਸਮਾਨ ਚੁੱਕ ਲਿਆ ਜਲਦੀ ਕਰੋ ਲਿਆ ਲਿਆ ਅਨੀਬ ਕਿੱਥੇ ਸਦਾ ਚੀਤਾ ਬੱਬਰ ਸ਼ੇਰ ਉਹ ਕੱਠੀ ਇੱਕ ਬੋਤਲ ਚੁੱਕ ਲਈ ਹੈਂ ਉਹ ਗੱਲ ਤਾਂ ਸੁਣ ਥੱਕ ਤਾਂ ਨਹੀਂ ਗਿਆ ਮੈਂ ਕਾਰਟੂਨ ਬੰਦ ਕਰ ਛੱਡਣੇ ਹੁਣ ਨਾ ਕਾਲੀ ਕਾਲੀ ਜਾ ਚੀਜ਼ ਦਾ ਸਹੀ ਤਰ੍ਹਾਂ ਸਮਾਨ ਖਾ ਕਾਰਟੂਨ ਵੇਖਣ ਵਾਸਤੇ ਕਾਲੀ ਕਾਲੀ ਸਮਾਨ ਵੀ ਨਹੀਂ ਸਹੀ ਤਰ੍ਹਾਂ ਚੁੱਕ ਕੇ ਖੜਨ ਡਿਆ ਲੈ ਲੈ ਆ ਵਿੱਚ ਬੋਤਲਾਂ ਪਾਈਆਂ ਚੁੱਕ ਲਿਆ ਅਤੇ ਐਸ ਹੀ ਮੇਰਾ ਅੱਜ ਦਾ ਵਲੌਗ ਤੁਹਾਨੂੰ ਚੰਗਾ ਲੱਗਾ ਚੰਗਾ ਲੱਗਾ ਤਾਂ ਲਾਈਕ ਕਰੋ ਸ਼ੇਅਰ ਕਰੋ ਆਪਣੇ ਦੋਸਤਾਂ ਨਾਲ ਜਿਹੜਾ ਸਾਡਾ ਦੇਸ਼ ਪਿੰਡ ਚੈਨਲ ਸਬਸਕ੍ਰਾਈਬ ਕਰੋ ਨਿਗਰੇ ਫਿਰ ਮਿਲਾਂਗੇ ਅਗਲੀ ਵੀਡੀਓ 'ਚ ਅੱਲਾ ਹਾਫਿਜ਼।